स्वागत है जी साडे चैनल ते। तुहाडा मैं सुखजिंदर रोमाणा। पंजाबियों की कौम नू योध्यां दी कौम कहा जांदा है। ये खाण भी बनया हैगा कि पंजाब दे जम्मियां नू नेता महिमा, क्योंकि पंजाब इस तरह की जिहड़ी धरातल पोजिशन है कि जिथे धाड़वी हमला करदे सी ते सब तो पहलां जिहड़ा पंजाब नाल मत्था लगदा सी। पंजाबियों नू जिहड़ा हैगा कदे भी सुख चैन लैणा नसीब नहीं होया, क्योंकि धाड़वी जदों आउंदे सी पुराने समें दा इतिहास देखिए तां ईरान इराक वल्लों धाड़वी आए ते उस तो बाद अंग्रेज़ आए तां पंजाबियों की जिहड़ी बहादुरी करके ही सब तो बाद जिहड़ा कब्जा होया हिंदुस्तान ते वह पंजाब ते होया। सो हुण भी जे आपां भारतीय फौज की गल करिए, जे देश की रक्षा की गल करिए, सब तो पहलां पंजाबियों नूं याद किया जाता है, क्योंकि जिन्नियां भी लड़ाइया हुई बेशक वह पाकिस्तान नाल हुई होण जां फिर चीन नाल हुई होण, सब तो वड्डा जिहड़ा योगदान रहा है वह पंजाबी फौजियों का रहा है। तो पंजाबी कुरबानी देने तो भी पिछे नहीं हटते, पंजाबी जिहड़े हैगे आ हौसला जिहड़ा उन्हां दा हैगा वह पहाड़ां जिहड़ा हैगा, इस करके अज भी जिहड़ा फौज दे विच पंजाबी नौजवानों नूं तरजीह दित्ती जांदी है। बेशक पिछले समय तो आपां देखदे हां कि आम चर्चा चलती है अखबारों के टीवी पर भी चलती है कि जिहड़े पंजाब दे नौजवान है वह नशा दे विच इन्ना ग्रस्त हो चुके कि आर्मी की भर्ती लई भी पूरे जिन्ने कि कोटा हैगा पंजाब दा वह पूरी तरह पंजाब दे विचों नौजवान नहीं मिल रहे फौज नूं। पर पिछले समय तो एक राहत की जिहड़ी गल सुनने दे विच आ रही है कि फौजी जिहड़ी भर्ती है नौजवान जिहड़े भर्ती होना चाहुंदे आ उन्हां नूं ट्रेनिंग देने दे लई जगह जगह अकैडमियां खुल्लियां हुई हैं, जो कि नौजवानों नूं फौज की जिहड़ी सिखलाई के बराबर ही उन्हां नूं ट्रेनिंग दिंदी है तां कि उन्हां नूं जिहड़ा भर्ती होने दे विच आसानी रहे। इस तरह की एक अकैडमी दे विच इत्थे पहुंचे हां आपां बठिंडे जिले के पिंड नरूआणा विखे। इत्थे ढिल्लों फिजिकल अकैडमी हैगी है जिहड़ी वो फौजी फौज की भर्ती वास्ते ढिल्लों फिजिकल अकैडमी है, वो नौजवानों नूं ट्रेनिंग दिंदे आ फौज की भर्ती लई अते पुलिस की भर्ती लई। सो अज आपां गलबात करांगे नौजवानों नाल और इस अकैडमी के जिहड़े हैगे आ प्रबंधक ने कोच ने उन्हां नाल आपां गलबात करांगे। सो आओ करदे हां गल। सो तुसीं देख सकदे हो कि काफ़ी तादाद दे विच इत्थे नौजवान मौजूद ने जिहड़े कि पंजाब के वख वख जिलों तो इत्थे पहुंचे हुए है। सो आपां इन्हां वीरां नाल गलबात करदे हां। सत श्री अकाल जी। सत श्री अकाल जी। की नाम है तुहाडा? सौरभप्रीत सिंह जी। सौरभ किहड़ी जगह तो बिलोंग करदे हो? फाजिलका जी। फाजिलका तो बिलोंग करदे सर। तो तुसीं कदों तुहाडे मन दे विच आया कि तुसीं फौज दे विच भर्ती होना है? सर मैनूं पिछले साल मेरे पिंड चो काफ़ी जने फौज की भर्ती सिलेक्ट हुई, इस करके मेरे च भी फौज की भर्ती का जनून जाग गया जी। इस करके मैं इत्थे ढिल्लों डिफेंस अकैडमी नरवाना च फौज की तैयारी करना आया। मैनूं पिछले 3 महीने हो गए तैयारी करदे नूं सर, तो मैं वधिया तैयारी करके इस बार आर्मी सिलेक्ट होना चाहुंदा जी। तो तुसीं क्योंकि तुहाडा जिहड़ा जिला हैगा वह पाकिस्तान की सरहद के नाल हैगा, इत्थों काफ़ी दूर हैगा। हाँ जी सर। तुसीं इत्थे क्यों इस अकैडमी जिहड़ी ढिल्लों फिजिकल अकैडमी इसे नूं क्यों सिलेक्ट किया कि इत्थे क्यों मन बनया तुहाडा? सर पिछले साल जिहड़े मुंडे भर्ती होए सी वह साढ़े जिले तो इत्थे आए सी जी, लगभग 10-15 मुंडे आए सी साढ़े पिंड दे विचों। अच्छा। उस विचों 10 मुंडे सिलेक्ट हो चुके हैं जी। इस करके मैनूं इस अकैडमी पर पूरा विश्वास है कि इत्थे मैं जे तैयारी करांगा तो प्रोपर 100-101% भर्ती होवांगा जी। किन्नी देर होगी तुहानूं इत्थे ट्रेनिंग लैंदे? मैनूं 3 महीने हो गए जी। तो किवें लग्या? बहुत वधिया लग्या जी, खाणा पीणा रहना सहना सुबह शाम की वर्किंग तैयारी बहुत वधिया लगी जी मैनूं इत्थे। बहुत प्रबंध बहुत वधिया जी, कोसा बहुत वधिया, तैयारी बहुत वधिया हुंदी है जी इत्थे। सुबह शाम का टाइम टेबल बहुत वधिया जी, रहन सहन खाण पीण सब तो वड्डी गल रिटर्न की तैयारी भी नाल ही हुंदी है जी। अच्छा। रनिंग करन तो बाद जाके डाइट आपदी लैके जाके रिटर्न की तैयारी 9 बजे तो 12:30 बजे तक रिटर्न की भी क्लास लगती है जी, जो कि बहुत वधिया तरीके नाल करवाई जाती है जी। सौरभ तुहानूं बहुत बहुत शुभकामनावां कि तुसीं इन्नी मेहनत जिहड़ी कीती है उस मेहनत दा तुहानूं फल मिले ते तुसीं फौज दे विच सिलेक्ट हो के देश की सेवा करो। इत्थे एक चीज़ होर है कि नौजवानों नूं देखो तुसीं कि पूरे केस रखे हुए ने और यही पंजाबियों की पहचान हैगी, एक फौज दे विच खास तौर पर पहचान हैगी सरदारां दी। सो वीर जी नाल गल, की नाम है तुहाडा? गगनदीप सिंह है जी मेरा नाम। गगनदीप तुसीं कित्थों आए हो? मैं जी श्री मुक्तसर साहिब जिला जिले तो आए। हाँ जी ठीक है। तो तुम फौज के जाना चाहते या पुलिस के? नहीं जी फौज के दे देश की सेवा करना चाहते। हाँ जी। तो इतने इस अकैडमी के किमें आना हो? इतने जी एक तो सू लागे पैंती है जी, इतने श्री मुक्तसर साहब तो यह सारी सू 30 किलोमीटर वाट पैंती है। अच्छा। एक इतने तैयारी बहुत वधिया करवाई जाती है जी। तो तुहानू कित्थों जानकारी मिली ढिल्लों जी फिजिकल अकैडमी की? इतने जी साढ़े पिछले पहला 5-7 मुंडे आए थे जी, वो सारे के सारे सिलेक्ट हुए है। अच्छा। तो मैंने भी लगा भी इतने वधिया तैयारी करवाई जाती। उन्होंने भी कोई राय मशवरा किया? हाँ जी उन्होंने किया जी, बहुत वधिया तैयारी करवाते दस्या जिमें उन्होंने दस्या तो वध के है जी सारी गलबात। अच्छा। तो हुण कदों तुहाडे जिहड़ी टेस्ट होना जिहड़ा आर्मी दे विच कदों तो भर्ती शुरू हो रही है? वो 8 तरीक दी है जी। 8 अप्रैल दी? हाँ जी 8 अप्रैल दी। फिर तो दिन भी थोड़े रह गए हैं। हाँ जी।
ਤੇ ਕਿਵੇਂ ਟ੍ਰੇਨਿੰਗ ਤੋਂ ਪੂਰੀ ਸੰਤੁਸ਼ਟ ਹੋ? ਹਾਂਜੀ 101% ਸੰਤੁਸ਼ਟ। ਤੇ ਫਿਰ ਤਾਂ ਸਮਝ ਲਓ ਵੀ ਫੌਜ ਦੇ ਵਿੱਚ ਜੁਆਇਨਿੰਗ ਵੀ ਮੰਨ ਲਈਏ ਤੁਹਾਡੀ? ਹਾਂਜੀ ਮੰਨ ਲਓ ਜੀ। ਅਤੇ ਵਾਕਈ ਜਿਹੜੇ ਨੌਜਵਾਨ ਨੇ ਦੋਸਤ ਨੇ ਦੱਸ ਰਹੇ ਆ ਕਿ ਇੱਥੇ ਬਹੁਤ ਹੀ ਜ਼ਬਰਦਸਤ ਟ੍ਰੇਨਿੰਗ ਹੁੰਦੀ ਹੈ, ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਪਹਿਲਾਂ ਜਿਹੜੇ ਸਿਲੈਕਟ ਹੋਏ ਹੋਏ ਨੌਜਵਾਨ ਨੇ ਇੱਥੋਂ ਟ੍ਰੇਨਿੰਗ ਲੈ ਗਏ ਨੇ, ਉਹਨਾਂ ਨੇ ਹੀ ਇਹਨਾਂ ਨੂੰ ਇੱਥੋਂ ਦਾ ਜਿਹੜਾ ਹੈਗਾ ਦੱਸ ਪਾਈ ਹੁੰਦੀ ਹੈ, ਇਸੇ ਕਰਕੇ ਵਿਸ਼ਵਾਸ ਵੀ ਹੋ ਜਾਂਦਾ। ਸੋ ਅਸੀਂ ਵੀ ਇਹ ਉਮੀਦ ਕਰਦੇ ਹਾਂ ਕਿ ਸਾਰੇ ਨੌਜਵਾਨ ਪੂਰੀ ਮਿਹਨਤ ਨਾਲ ਜਿਹੜੇ ਇੱਥੇ ਟ੍ਰੇਨਿੰਗ ਲੈ ਰਹੇ ਆ ਇਹ ਸਾਰੇ ਦੇਸ਼ ਦੀ ਸੇਵਾ ਦੇ ਲਈ ਫੌਜ ਦੇ ਵਿੱਚ ਭਰਤੀ ਹੋਣ। ਕੀ ਨਾਮ ਹੈ ਵੀਰ ਜੀ ਤੁਹਾਡਾ? ਲਖਵਿੰਦਰ ਸਿੰਘ ਜੀ। ਅਤੇ ਕਿੱਥੋਂ ਆਏ ਹੋ ਤੁਸੀਂ? ਮੈਂ ਫਿਰੋਜ਼ਪੁਰ ਕੈਂਟ ਤੋਂ ਆਇਆ ਜੀ। ਅੱਛਾ, ਯਾਨੀ ਕਿ ਫਿਰੋਜ਼ਪੁਰ ਕੈਂਟ ਹੈ ਜਿਹੜਾ ਕਿ ਬਹੁਤ ਅੰਗਰੇਜ਼ਾਂ ਵੇਲੇ ਤੋਂ ਹੀ ਬਹੁਤ ਇੱਕ ਇਤਿਹਾਸਿਕ ਆਰਮੀ ਦਾ ਜਿਹੜਾ ਇੱਕ ਅੱਡਾ ਹੈਗਾ। ਹਾਂਜੀ। ਅਤੇ ਬਾਕੀ ਤੁਹਾਡੇ ਦਿਲ 'ਚ ਇਸੇ ਕਰਕੇ ਹੋ ਸਕਦਾ ਕਿ ਫੌਜ ਦੇ ਪ੍ਰਤੀ ਲਗਨ ਜਾਗੀ ਹੋਵੇ? ਹਾਂਜੀ, ਕਿਉਂਕਿ ਸਾਡੇ ਫਿਰੋਜ਼ਪੁਰ ਕੈਂਟ ਦੇ ਨਾਲ ਇੱਕ ਛਾਉਣੀ ਹੈ, ਛਾਉਣੀ ਕਿਉਂਕਿ ਸਾਰੇ ਇੰਡੀਅਨ ਆਰਮੀ ਉੱਥੇ ਬੈਠੀ ਹੈ, ਕਿਉਂਕਿ ਫਿਰੋਜ਼ਪੁਰ ਕੈਂਟ ਦੇ ਵਿੱਚ ਕੋਈ ਬਹੁਤ ਬੰਦੇ ਹੈ ਜਿਹੜੇ ਕਿ ਇੰਡੀਅਨ ਆਰਮੀ ਦੇ ਬਾਰੇ ਉੱਥੇ ਭਰਤੀ ਹੋਣੇ ਚਾਹੁੰਦੇ ਆ ਜੀ। ਅੱਛਾ। ਹਾਂਜੀ। ਅਤੇ ਤੁਸੀਂ ਇੱਥੇ ਫਿਰ ਬਠਿੰਡੇ ਦੇ ਵਿੱਚ ਕਿਵੇਂ ਆ ਜੀ? ਬਠਿੰਡੇ ਦੇ ਵਿੱਚ ਕਿਉਂਕਿ ਫੇਸਬੁੱਕ ਇੰਸਟਾਗ੍ਰਾਮ 'ਤੇ ਪੋਸਟਾਂ ਪੈ ਰਹੀਆਂ ਸੀ, ਬਹੁਤ ਪਹਿਲਾ ਟਾਈਮ ਤੋਂ ਇੱਥੇ ਬੰਦੇ ਯਾਨੀ ਕਿ ਮੁੰਡੇ ਇੱਥੇ ਅਕੈਡਮੀ ਵਿੱਚ ਵੀ ਭਰਤੀ ਦੇ ਬਾਰੇ ਇੱਥੇ ਆਏ ਆ ਜੀ। ਯਾਨੀ ਕਿ ਇਹਨਾਂ ਦੇ ਕਹਿਣ ਦਾ ਮਤਲਬ ਹੈ ਕਿ ਇੱਥੋਂ ਜਿਹੜੇ ਮੁੰਡੇ ਸਿਲੈਕਟ ਹੋਏ ਆ ਸੋਸ਼ਲ ਮੀਡੀਆ ਰਾਹੀਂ, ਇਹਨਾਂ ਨੇ ਜਦੋਂ ਉਹਨਾਂ ਦੀਆਂ ਪੋਸਟਾਂ ਵਗੈਰਾ ਦੇਖੀਆਂ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਇੱਕ ਅਕੈਡਮੀ ਹੈ ਢਿੱਲੋਂ ਫਿਜ਼ੀਕਲ ਅਕੈਡਮੀ, ਅਤੇ ਇਸੇ ਕਰਕੇ ਉਹ ਇੱਥੇ ਪਹੁੰਚੇ। ਸੋਸ਼ਲ ਮੀਡੀਆ ਦਾ ਵੀ ਕਾਫੀ ਯੋਗਦਾਨ ਹੈਗਾ। ਔਰ ਤੁਹਾਡੀ ਜਾਣਕਾਰੀ ਲਈ ਇੱਕ ਗੱਲ ਹੋਰ ਦੱਸ ਦਿਆਂ ਕਿ ਏਸ਼ੀਆ ਦੀ ਜਿਹੜੀ ਸਭ ਤੋਂ ਵੱਡੀ ਛਾਉਣੀ ਹੈ ਉਹ ਬਠਿੰਡਾ ਦੇ ਵਿੱਚ ਸਥਿਤ ਹੈਗੀ ਹੈ, ਇਹ ਵੀ ਇੱਕ ਸਾਡੇ ਪੰਜਾਬ ਦੇ ਲਈ ਬਹੁਤ ਮਾਣ ਵਾਲੀ ਗੱਲ ਹੈਗੀ ਹੈ। ਕੀ ਨਾਮ ਹੈ ਵੀਰ ਜੀ? ਮੇਰਾ ਨਾਮ ਗਗਨਪ੍ਰੀਤ ਸਿੰਘ ਜੀ। ਗਗਨ, ਕਿੱਥੋਂ ਆਏ ਹੋ ਤੁਸੀਂ? ਮੇਰਾ ਬਠਿੰਡਾ ਜ਼ਿਲ੍ਹਾ ਜੀ। ਬਠਿੰਡਾ ਜ਼ਿਲ੍ਹਾ? ਹਾਂਜੀ। ਅਤੇ ਫਿਰ ਤਾਂ ਤੁਹਾਨੂੰ ਬਹੁਤ ਨਜ਼ਦੀਕ ਹੈ ਇਹ। ਹਾਂਜੀ। ਇੱਥੇ ਦੀ ਕਿਵੇਂ ਦੱਸ ਪਈ ਤੁਹਾਨੂੰ ਢਿੱਲੋਂ? ਸਾਨੂੰ ਅਸੀਂ ਪਿਛਲੇ ਸਾਲ ਤੋਂ ਜਾਣਦੇ ਜੀ, ਸਾਡੇ ਬਠਿੰਡੇ ਜ਼ਿਲ੍ਹੇ ਵਿੱਚ ਬਹੁਤ ਸਾਰੇ ਨੌਜਵਾਨ ਇਸ ਅਕੈਡਮੀ ਵਿੱਚ ਟ੍ਰੇਨਿੰਗ ਲੈ ਕੇ ਭਰਤੀ ਹੋਏ ਜੀ, ਤਾਂ ਕਰਕੇ ਸਾਨੂੰ ਵੀ ਪੂਰਾ ਵਿਸ਼ਵਾਸ ਹੈ ਜੀ ਅਸੀਂ ਟ੍ਰੇਨਿੰਗ ਵਧੀਆ ਪ੍ਰਾਪਤ ਕਰਾਉਂਦੇ ਜੀ। ਅੱਛਾ ਗਗਨ, ਇਹ ਜਿਹੜੀ ਟ੍ਰੇਨਿੰਗ ਤੁਹਾਨੂੰ ਦੇ ਰਹੇ ਹੈ ਇਹ ਟ੍ਰੇਨਿੰਗ ਨਾਲ ਕਿਵੇਂ ਤੁਹਾਨੂੰ ਲੱਗਦਾ ਕਿ ਜਿਹੜੀ ਫਾਇਦਾ ਕਿੰਨਾ ਹੋ ਰਿਹਾ ਤੁਹਾਨੂੰ? ਹਾਂਜੀ, 100 ਚੋਂ 100% ਫਾਇਦਾ ਜੀ। ਸੁਬਾਹ ਸ਼ਾਮ ਟ੍ਰੇਨਿੰਗ ਹੁੰਦੀ ਹੈ ਜੀ, ਅਤੇ ਨਾਲ ਦੀ ਨਾਲ ਪੇਪਰ ਦੀ ਤਿਆਰੀ ਵੀ ਕਰਵਾਉਂਦੇ ਜੀ। ਯਾਨੀ ਕਿ ਫਿਜ਼ੀਕਲ ਟ੍ਰੇਨਿੰਗ ਦੇ ਨਾਲ ਨਾਲ ਜਿਹੜਾ ਤੁਹਾਨੂੰ ਪ੍ਰੈਕਟੀਕਲ ਦੂਸਰਾ ਜਿਹੜਾ ਲਿਖਤੀ ਰੂਪ ਦੇ ਜਿਹੜੇ ਟੈਸਟ ਹੋਣਾ ਉਹਦੀ ਵੀ ਸਾਨੂੰ ਤਿਆਰੀ ਕਰਾਈ ਜਾਂਦੀ? ਤਿਆਰੀ ਕਰਾ ਰਹੇ ਜੀ ਨਾਲ ਦੀ ਨਾਲ। ਕੀ ਨਾਮ ਵੀਰ ਜੀ ਤੁਹਾਡਾ? ਮਨਿੰਦਰ ਸਿੰਘ ਜੀ। ਮਨਿੰਦਰ, ਕਿੱਥੋਂ ਬਿਲੋਂਗ ਕਰਦੇ ਤੁਸੀਂ? ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਤੋਂ। ਅੱਛਾ, ਅਤੇ ਕਿਵੇਂ ਆਰਮੀ ਦੇ ਵਿੱਚ ਸ਼ੌਕ ਸੀ? ਹਾਂਜੀ। ਜਾਣਦਾ ਜਾਂ ਕੋਈ ਪਰਿਵਾਰ ਦੇ ਵਿੱਚੋਂ ਪਹਿਲਾਂ ਵੀ ਹੈ? ਨਹੀਂ, ਬਚਪਨ ਤੋਂ ਮੈਨੂੰ ਸ਼ੌਕ ਹੈ ਜੀ। ਤੁਹਾਨੂੰ ਸ਼ੌਕ ਹੈ? ਹਾਂਜੀ। ਅਤੇ ਪਹਿਲਾਂ ਵੀ ਟਰਾਈ ਕੀਤਾ? ਨਹੀਂ, ਫਸਟ ਟਾਈਮ ਹੈ ਜੀ। ਫਸਟ ਟਾਈਮ ਹੈ। ਅਤੇ ਢਿੱਲੋਂ ਅਕੈਡਮੀ ਬਾਰੇ ਕਿੱਥੋਂ ਜਾਣਕਾਰੀ ਮਿਲੀ? ਇਹ ਸਾਡੇ ਸ਼੍ਰੀ ਮੁਕਤਸਰ ਸਾਹਿਬ ਤੋਂ ਪਹਿਲਾਂ ਵੀ ਮੁੰਡੇ ਆਏ ਜੀ। ਅੱਛਾ। ਉਹ ਸਿਲੈਕਟ ਹੋਇਆ ਜੀ। ਠੀਕ ਹੈ। ਅਤੇ ਐਕਟ ਵੀ ਅਸੀਂ ਬਹੁਤ ਸਾਰੇ ਆਏ ਹਾਂ ਮੁੰਡੇ, ਉੱਥੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ, ਅਤੇ ਮੇਰੇ ਪਿੰਡ ਤੋਂ ਆਏ ਜੀ, ਫੁੱਲੂ ਖੇਡ ਤੋਂ ਜੀ। ਠੀਕ ਹੈ। ਅਤੇ ਅਸੀਂ ਐਕਟ ਸਿਲੈਕਟ ਹੋ ਕੇ ਜਾਣਾ ਜੀ। ਠੀਕ ਹੈ। ਬਹੁਤ ਚੰਗੀ ਟ੍ਰੇਨਿੰਗ ਹੈ ਜੀ, ਸੁਬਾਹ ਸ਼ਾਮ ਟ੍ਰੇਨਿੰਗ ਹੁੰਦੀ ਹੈ ਜੀ, ਅਤੇ 9:30 ਤੋਂ 12:30 ਕਲਾਸ ਹੁੰਦੀ ਹੈ ਜੀ। ਅੱਛਾ। ਅਤੇ ਪ੍ਰੋਪਰ ਪੜ੍ਹਾਈ ਹੁੰਦੀ ਹੈ ਜੀ, ਪੜ੍ਹਾਈ ਜਾਂਦੀ ਹੈ ਪ੍ਰੋਪਰ, ਟੀਚਰ ਵਧੀਆ ਜੀ। ਅਤੇ ਖਾਣਾ ਵਗੈਰਾ ਰਹਿਣਾ? ਖਾਣਾ ਵਗੈਰਾ ਵਧੀਆ ਮਿਲਦਾ ਜੀ। ਅੱਛਾ, ਇੱਕ ਚੀਜ਼ ਹੋਰ ਹੈ ਕਿ ਇਸ ਅਕੈਡਮੀ ਦੀ ਖਾਸੀਅਤ ਹੈ ਕਿ ਇਹ ਇੱਕ ਪੇਂਡੂ ਮਾਹੌਲ ਦੇ ਵਿੱਚ ਹੀ ਹੈ। ਹਾਂਜੀ। ਜਿੱਥੇ ਕੋਈ ਸ਼ੋਰ ਸ਼ਰਾਬਾ ਨਹੀਂ, ਬਿਲਕੁਲ ਵਧੀਆ ਵਾਤਾਵਰਨ ਹੈ, ਇਸ ਦਾ ਕੋਈ ਅਸਰ ਹੁੰਦਾ ਕੋਈ, ਕਿਉਂਕਿ ਆਪਣਾ ਮਨ ਵੀ ਇਹਦਾ ਜਿਹੜਾ ਇਕਾਗਰ ਚਿੱਤ ਹੁੰਦਾ ਟ੍ਰੇਨਿੰਗ 'ਤੇ? ਹਾਂਜੀ ਹਾਂਜੀ, ਕਿਉਂਕਿ ਜੇ ਸ਼ੋਰ ਹੋਊਗਾ ਤਾਂ ਜੀ ਆਪਣਾ ਮਨ ਵੀ ਉੱਧਰ ਜਾਂਦਾ ਫਿਰ, ਅਤੇ ਇੱਥੇ ਵਧੀਆ ਜੀ, ਪ੍ਰੋਪਰ ਗਰਾਊਂਡ ਬਣਿਆ ਜੀ, ਵਧੀਆ ਜੀ, ਸੁਬਾਹ ਸ਼ਾਮ ਭੱਜੀਦਾ ਜੀ, ਵਧੀਆ ਹੋਈਦਾ ਜੀ, ਸਰ ਵਧੀਆ ਲਾਉਂਦੇ ਜੀ। ਠੀਕ ਹੈ। ਤੁਹਾਨੂੰ ਜਾਣਕਾਰੀ ਲਈ ਦੱਸਦਾਂ ਕਿ ਜਿਹੜੀ ਢਿੱਲੋਂ ਫਿਜ਼ੀਕਲ ਅਕੈਡਮੀ ਹੈ ਇਹ ਬਠਿੰਡੇ ਤੋਂ ਜਦੋਂ ਬਾਦਲ ਨੂੰ ਜਾਂਦੇ ਹਾਂ, ਬਾਦਲ ਵਾਲੀ ਸੜਕ 'ਤੇ ਪਹਿਲਾਂ ਹੀ ਪਿੰਡ ਆਉਂਦਾ ਨਰੂਆ।
ਆਪਾਂ ਪਹੁੰਚ ਚੁੱਕੇ ਹਾਂ ਢਿੱਲੋਂ ਸੈਨਿਕ ਅਕੈਡਮੀ ਦੇ ਦਫ਼ਤਰ ਦੇ ਵਿੱਚ ਅਤੇ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਰਮਾਣਾ ਸਾਹਿਬ, ਪਹਿਲਾਂ ਤੁਹਾਡਾ ਅਤੇ ਤੁਹਾਡੇ ਚੈਨਲ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਹਾਂ। ਸ਼ੁਕਰੀਆ ਜੀ। ਕੋਚ ਸਾਹਿਬ, ਜੇ ਕਿਸੇ ਨੇ ਇੱਥੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ ਤਾਂ ਕਿਸ ਤਰ੍ਹਾਂ ਉਹ ਸੰਪਰਕ ਕਰ ਸਕਦਾ? ਬਿਲਕੁਲ ਜੀ, ਤੁਹਾਨੂੰ ਦੱਸ ਦਿੰਦੇ ਆਪਾਂ ਬਠਿੰਡੇ ਤੋਂ, ਬਠਿੰਡੇ ਦੀ ਹੱਦ ਤੋਂ 2 ਕਿਲੋਮੀਟਰ ਅੱਗੇ ਬਾਦਲ ਰੋਡ 'ਤੇ ਪਹਿਲਾ ਪਿੰਡ ਨਰੂਆਣਾ ਆਉਂਦਾ ਜੀ। ਨਰੂਆਣੇ ਦੇ ਅੱਡੇ ਦੇ ਉੱਤੇ ਹੀ ਬਿਲਕੁਲ ਆਪਣਾ ਆਫਿਸ ਪਲੱਸ ਹੋਸਟਲ ਆਪਣਾ ਇੱਥੇ ਵਿੱਚ ਹੀ ਹੈਗਾ ਜੀ। ਅਤੇ ਆਸਾਨ ਹੀ ਆ ਬੜਾ ਜੀ, ਅਤੇ ਆ ਸਕਦਾ ਵਾ ਕੋਈ ਵੀ। ਅਤੇ ਗੱਲਬਾਤ ਕਰਨ ਲਈ ਤੁਹਾਡਾ ਕੋਈ ਕੰਟੈਕਟ ਨੰਬਰ ਜ਼ਰੂਰ ਸਾਡੇ? ਬਿਲਕੁਲ ਜੀ, ਹਾਂਜੀ, ਜਿਹੜੇ ਬੱਚੇ ਕੈਂਪ ਜੁਆਇਨ ਕਰਨਾ ਚਾਹੁੰਦੇ ਜੀ ਉਹ ਸਾਡਾ ਨੰਬਰ ਨੋਟ ਕਰ ਸਕਦੇ ਜੀ, 9485000012 ਜੀ, 7658-16901 ਜੀ। ਬਿਲਕੁਲ ਜੀ, ਇਹ ਸਾਡੇ ਕੰਟੈਕਟ ਨੰਬਰ ਆ, ਕੋਈ ਵੀ ਬੱਚਾ ਆਪਣੀ ਅਕੈਡਮੀ ਜੁਆਇਨ ਕਰਨੀ ਚਾਹੁੰਦਾ ਹੈਗਾ ਤਾਂ ਉਹ ਆ ਸਕਦਾ ਹੈਗਾ। ਬਿਲਕੁਲ ਬਿਲਕੁਲ, ਅਸੀਂ ਵੀ ਸਾਡੇ ਨੌਜਵਾਨ ਵੀਰਾਂ ਨੂੰ ਅਤੇ ਭੈਣਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਫੌਜ ਦੇ ਵਿੱਚ ਜਾਂ ਪੁਲਿਸ ਦੇ ਵਿੱਚ ਜਾਣ ਦੇ ਚਾਹਵਾਨ ਹੋ, ਚਾਹੇ ਦੇਸ਼ ਦੇ ਕਿਸੇ ਵੀ ਹਿੱਸੇ 'ਚ ਹੋ, ਤਾਂ ਤੁਸੀਂ ਢਿੱਲੋਂ ਸੈਨਿਕ ਅਕੈਡਮੀ ਅਤੇ ਇਹਨਾਂ ਨਾਲ ਜ਼ਰੂਰ ਸੰਪਰਕ ਕਰੋ ਅਤੇ ਜਿਹੜੀ ਹੈਗੀ ਹੈ ਤੁਹਾਨੂੰ ਬਹੁਤ ਆਸਾਨੀ ਹੋਵੇਗੀ ਆਪਣੀ ਜੋਬ ਲੈਣ ਦੇ ਵਿੱਚ। ਇੱਥੇ ਆਉਣਾ ਬਿਲਕੁਲ ਆਸਾਨ ਹੈਗਾ, ਤੁਸੀਂ ਬਠਿੰਡੇ ਆ ਕੇ ਅਤੇ ਉੱਥੋਂ ਨਰੂਆਣੇ, ਇੱਥੇ ਬੱਸਾਂ ਦੀ ਸਰਵਿਸ ਵੀ ਕਾਫੀ ਹੈਗੀ ਹੈ ਔਰ ਬੱਸ ਸਟੈਂਡ ਦੇ ਬਿਲਕੁਲ ਜਿੱਥੇ ਬੱਸ ਸਾਨੂੰ ਉਤਾਰੇਗੀ ਉਹਦੇ ਸਾਹਮਣੇ ਹੀ ਅਕੈਡਮੀ ਹੈ। ਸੋ ਜ਼ਰੂਰ ਇੱਥੇ ਸੰਪਰਕ ਕਰੋ ਅਤੇ ਅੱਜ ਦਾ ਜਿਹੜਾ ਵੀਡੀਓ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਨੌਜਵਾਨ ਵੀਰ ਭੈਣ ਹੈ ਜਿਹੜੇ ਫੌਜ ਦੇ ਵਿੱਚ ਆਰਮੀ ਦੇ ਵਿੱਚ ਜਾਣਾ ਚਾਹੁੰਦੇ ਉਹਨਾਂ ਤੱਕ ਇਹ ਸਾਡੇ ਅੱਜ ਦੇ ਵੀਡੀਓ ਪਹੁੰਚੇ ਅਤੇ ਉਹਨਾਂ ਨੂੰ ਜਿਹੜਾ ਇੱਥੋਂ ਬਹੁਤ ਫਾਇਦਾ ਮਿਲੇਗਾ। ਅਤੇ ਅੱਜ ਦਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਸ਼ੁਕਰੀਆ। ਸੋ ਮੈਨੂੰ ਸੁਖਜਿੰਦਰ ਮੈਡਮ ਨੂੰ ਦਿਓ ਇਜਾਜ਼ਤ, ਔਰ ਅੱਜ ਦੇ ਇਸ ਪ੍ਰੋਗਰਾਮ ਦੇ ਵੀਡੀਓ ਐਡੀਟਰ ਸਨ ਦਿਲਬਾਗ ਜ਼ਖਮੀ ਸਾਹਿਬ, ਬਹੁਤ ਬਹੁਤ ਸ਼ੁਕਰੀਆ।